सत श्री अकाल, खास रिपोर्ट देख रहे सारे दर्शकों का स्वागत है। मैं गुरविंदर संधू ते कैमरे पिछे ऋषि जी ने ते साडे नाल गलबात करन लई हमेशा दी तरह अनिल डोगरा जी ने। चर्चा दा जिहड़ा अज विशा है वह भारत चीन सरहद दा विवाद है, जिसनों लैके चर्चा लगातार छिड़ी हुई है। मीडिया दे विच खबरां भी तुहाडे सामने ने, पर इस विषय दे उत्ते चर्चा करनी, बहस करनी बहुत जरूरी है, क्योंकि राजनीति हुण वह राजनीति नहीं रही जिहड़ी कदे पहलां होया करदी सी, कि लीडर जिहड़े उह अपनी मनमर्जी करदे सन, जो मर्जी कह दिंदे सी, लोकां नूं एक्सैप्ट करना पैंदा सी। हुण सोशल मीडिया दा जमाना है, हर खबर दर्शकों तक पहुँचती है, तुहाडे तक पहुँचती है, तुहानूं खुद भी राइट्स ने कि उस खबर दे उत्ते किस तरीके का प्रतिक्रम तुहाडा रहिंदा, तुसीं की सोचते हो, वह भी तुहानूं जरूर इस चर्चा दे विच शामिल होना चाहिए है। अनिल डोगरा जी का स्वागत करते हैं, फिर चर्चा शुरू करते हैं। डोगरा साहब स्वागत है। गुरविंदर जी थोड़ा बहुत बहुत धन्यवाद जो मैनूं इस मंच ते लोकां नाल अपने विचार सांझे करन दा मौका दिता। डोगरा साहब, भारत चीन सरहद का विवाद, उधर एक साइड बिहार दे इलैक्शन, बिहार रेजीमेंट का डिप्लॉई होना सरहद दे उत्ते, ते बिहार रेजीमेंट का दी तारीफ होनी, उस बिहार रेजीमेंट ने जिहड़ा चीन की सेना दे नाल लोहा लैना दिखाया जाना, या फिर उस तो बाद प्रधानमंत्री नरेंद्र मोदी का भी बिहार इलैक्शन नू मद्देनज़र रखते हुए हर भाषण नू इस तरीके दे नाल देश प्रेम परोस के देना लोगों, किस तरीके नाल देखते हो पूरा विवाद, किवें देखते हो, क्योंकि पंजाबी नौजवानों ने जिहड़ी शहादत का जाम पीता ते जिस तरीके नाल बहादुरी दिखाई, उसनू नज़रअंदाज किए जाना। मीडिया के खबर कितने ना कि पहुंचिया ही नहीं सी, उते सोशल मीडिया का जमाना है, या फिर खबर हौली हौली जदों लीक हुंदियां ने ते फिर उसके जरिए जिहड़ा छोटे चैनलों तो वड्डे चैनलों तक गई, जबकि अजिहियां जिहड़ियां खबर वह सीधियां चैनलों तक आनिया चाहीदियां सीगियां। जेकर आपां बिहार रेजीमेंट की तारीफ कर रहे हैं तो सिख नौजवानों की तारीफ भी होनी चाहीदी सीगी, हालांकि जिहड़ी सच्चाई है वह हौली हौली निकल के हुण सामने आ रही। किवें देखते हो पूरे विवाद नूं? गुरविंदर जी, पहला तो सानू इस जिहड़ा विवाद है हुण जिहड़ा होया 5 मई तो बाद पिछोकड़ विच जाना पैना। वह पिछोकड़ यह है कि चीन का भारत का जिहड़ा सरहदी विवाद है अज का नहीं, कई वर्षों तो चले आ रहा, बिल्कुल सही गल, जिन्हों इन्होंने हल करने की कोशिश की है, और डिप्लोमैटिक तौर पर भी इन्होंने कोशिश की, साढ़े जिहड़े डिफेंस सैकटरी उन्होंने भी की, उन्होंने डिफेंस सैकटरी भी हुए इधरों, जिहड़े साढ़े मंत्री ने उन्होंने भी गलबात चलती रही है। और यह जिहड़ा विवाद है सिर्फ ये लेह लद्दाख के उत्ते नहीं हुण होया, इस पहले अरुणाचल प्रदेश में भी लैके हो चुके है, उसके बाद सिक्किम से भी हो चुके है, ये नाल ही एक होर है भूटान के नाल ही लगा लगता उ भी हो चुके है। और इस विवाद को हल करने लई दोवां सरकारां ने कई दौर दीआं गल्लां बातां भी कीतीआं ने, चर्चा की गई, गलबात हुई, लेकिन वह अज तक सिरे नहीं चढ़िया। यही कहा जा रहा भी कि ना दुवली गलबात राही शांति नाल जिहड़ा मसला हल हल कर लिया जाएगा, लेकिन वो कहना शांति नाल मसला हल तो नहीं होया, लेकिन एक होर नवा मसला शुरू हो गया जिहड़ा लद्दाख तो शुरू होया, पूर्वी लद्दाख तो। उत्थे 5 मई तो बाद लड़ाइया इन्हां दे आपसे लड़ाई झगड़े जां जिद्दां भी तुसीं कह लो, वो चीनी जिहड़े फौजी सीगे वह भारतीय सीमा च वड़ आए, उन्होंने दावा करता जी साडी जिहड़ी जगह साडी है, इत्थे तुसीं अपनी जिहड़ी कंस्ट्रक्शन सड़कां दी जिहड़ी कंस्ट्रक्शन है, जिहड़े तुसीं अपने डिफेंस स्ट्रक्चर ते जां ढांचे जिन्हों कह लो तुसीं, वो तुसीं क्यों बनाते, उन्होंने रोकने की कोशिश की। और गल्लां बातां दी इत्थों तक भी चलियां भी कि ना साडे वल्लों तो यह किया गया भी अहीं हर गल जिहड़ी शांति नाल करना चाहुंदे आ, लेकिन इस गल नूं हमेशा अखों परोखे किया गया भी चीनी फौज जिहड़ी है वह साढ़े लेह लद्दाख वाले पासे पूर्वी लद्दाख के 23 किलोमीटर के अंदर तक आवड़ी सी। अच्छा, लड़ाई का मुढ़ भी उतों ही बने, प्रधानमंत्री तो कहते आए नहीं है वह गुरविंदर जी, इदा मैं तुहानूं उही दसांगा जी, उहदा इह है भी कि ना कई गल्लां ऐसी होंदियां ने भी इंटरनेशनल लैवल ते बंदा सोचदा भी है कि मैं इह गल इस वेले ना ही करां तां चंगा, लेकिन हुण देखो साडे प्रधानमंत्री जो मर्जी भी कही जाण उहनां दा इक ते नज़रिया बिल्कुल साफ है भी किसी भी गल नूं जां ते तोड़ मतोड़ के पब्लिक दे सामने रख्या जावे जां उहनूं बिल्कुल साफ करता जावे भी उत्थे होया कुछ नहीं। पर नहीं, लोगों को फिर बेवकूफ समझते ने कि एक पासे कहंदे ने कि फौजी आए फिर उस तो बाद झड़प हुई
ਜਾਂ ਫਿਰ ਧੱਕਾ ਮੁੱਕੀ ਜਿਹੜੀ ਹੁੰਦੀ ਆ ਫੌਜੀ ਸਾਡੀ ਜ਼ਮੀਨ ਦੇ ਵਿੱਚ ਆਉਂਦੇ ਆ, ਇੱਕ ਪਾਸੇ ਕਹਿੰਦੇ ਕਿ ਕੁਛ ਹੋਇਆ ਹੀ ਨਹੀਂ। ਉਹੀ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਵੀ ਜੇ ਕਿਨਾ ਇਹ ਨਾ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਉਹਦੇ ਸਭ ਤੋਂ ਵੱਡਾ ਜਿਹੜਾ ਇਹਦਾ ਡਰਾਬੈਕ ਹੈ ਜਾਂ ਜਿਹੜਾ ਉਹਦਾ ਨੁਕਸਾਨ ਹੈ, ਪ੍ਰਧਾਨ ਮੰਤਰੀ ਅਗਰ ਕੋਈ ਵੀ ਗੱਲ ਕਹਿੰਦੇ ਚਾਹੇ ਉਹ ਚੰਗੀ ਹੈ ਚਾਹੇ ਮੰਦੀ ਹੈ ਚਾਹੇ ਬੁਰੀ ਹੈ ਜਾਂ ਮਤਲਬ ਨੁਕਸਾਨਦਾਇਕ ਹੈ ਕੁਛ ਵੀ ਹੋਵੇ, ਉਹਨਾਂ ਦੇ ਜਿਹੜੇ ਅੰਧ ਭਗਤ ਨੇ ਸਭ ਤੋਂ ਪਹਿਲਾਂ ਤਾਂ ਉਹਦੀ ਜਿਹੜੀ ਮਨਿਸਟਰੀ ਦੇ ਮੈਂਬਰ ਨੇ ਬਿਲਕੁਲ ਜਿਹੜੇ ਮੰਤਰੀ ਨੇ ਉਹਨਾਂ ਦੇ, ਉਹਦੇ ਬਾਅਦ ਜਿਹੜੀ ਉਹਨਾਂ ਦੀ ਪਾਰਟੀ ਜਿਹੜਾ ਸੰਗਠਨ ਹੈ ਬੀਜੇਪੀ ਹੈ ਜਿਹਨੂੰ ਭਾਰਤੀ ਜਨਤਾ ਪਾਰਟੀ ਕਹਿੰਦੇ ਨੇ, ਉਹਦੇ ਪ੍ਰਧਾਨ ਤੋਂ ਲੈ ਕੇ ਥੱਲੇ ਤੱਕ ਥੱਲਿਓਂ ਲੈ ਕੇ ਉੱਤੇ ਤੱਕ ਉਹ ਇੱਕੋ ਹੀ ਕਿੰਨਾ ਰਾਗ ਲੱਭਣਾ ਸ਼ੁਰੂ ਕਰਦੇ ਜੀ, ਪ੍ਰਧਾਨ ਮੰਤਰੀ ਜੀ ਬਹੁਤ ਕੁਛ ਕਰ ਦਿੰਦੇ ਜੀ, ਉਹਨਾਂ ਨੇ ਇਹ ਕੀਤਾ ਜੀ ਉਹ ਕੀਤਾ। ਹੁਣ ਤਾਂ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਨੇ ਜਦੋਂ ਇਹ ਮਸਲਾ ਜ਼ਿਆਦਾ ਵੱਧ ਗਿਆ, ਲੜਾਈ ਜੀ ਇੱਥੋਂ ਤੱਕ ਵੱਧ ਗਈ ਵੀ ਉਹਨਾਂ ਨੇ ਸਾਡੇ 20 ਜਵਾਨ ਸ਼ਹੀਦ ਕਰਤੇ, ਜਿਹਨਾਂ ਵਿੱਚ ਇੱਕ ਕਰਨਲ ਸੀਗੇ ਸੰਤੋਸ਼ ਬਾਬੂ ਇਹ ਤੇਲੰਗਾਨਾ ਦੇ, ਉਹਨਾਂ ਨੂੰ ਸ਼ਹੀਦ ਕਰਤਾ ਗਿਆ। ਔਰ ਤੁਸੀਂ ਗੁਰਵਿੰਦਰ ਜੀ ਇਹ ਦੇਖੋ ਵੀ ਉਹਨਾਂ ਨੇ ਹਥਿਆਰਾਂ ਨਾਲ ਨਹੀਂ ਲੜਾਈ ਲੜੀ, ਉਹ ਜਿਹੜੇ ਕਾਂਟੇ ਦਲ ਦੀਆਂ ਤਾਰਾਂ ਲਾ ਕੇ ਡੰਡਿਆਂ ਨਾਲ ਲਾ ਕੇ ਕਾਂਟੇ ਲਾ ਕੇ ਉਹਨਾਂ ਨਾਲ ਉਹਨਾਂ ਨੇ ਲੜਾਈ ਲੜੀ, ਉਹਦੇ ਹੱਥੋਂ ਪੱਥੀ ਕਰਕੇ ਤੇ ਉਹ ਸਾਡੇ ਬੰਦਿਆਂ ਨੂੰ ਜਿਹੜੀ ਆਪਣਾ ਗਲਵਾਨ ਦੀ ਦਰਿਆ ਸੀਗਾ ਜਾਂ ਦੇਵਰ ਜਿਹਨੂੰ ਕਹਿੰਦੇ ਆਪਾਂ ਨਾਲਾ ਜਿਹਨੂੰ ਵੀ ਕਿਹਾ ਜਾ ਸਕਦਾ, ਉਹਦੇ 'ਚ ਉਹ ਮਤਲਬ ਬੰਦੇ ਸਾਡੇ ਉਹਨਾਂ ਨੂੰ ਇੰਨੀ ਲੜਾਈ ਹੋਈ ਵੀ ਉਹਨਾਂ ਨੇ ਉਹਦੇ ਸੁੱਟ। ਹੁਣ ਦੇਖੋ ਇਸ ਗੱਲ ਨੂੰ ਦੇਖੋ ਇਹ ਉਹਦਾ ਇਹ ਸੀਗਾ ਵੀ ਇਹਦਾ ਵੀ ਉਹ ਜਿਹੜੀ ਚੀਨੀ ਫੌਜ ਸੀਗੀ ਉਹ ਸਾਡੇ ਇਲਾਕੇ 'ਚ ਆ ਚੁੱਕੀ ਸੀ, ਉਹਦੀ ਘੁਸਪੈਠ ਹੋ ਚੁੱਕੀ ਸੀ, ਇੰਟਰਵਿਊ ਉਹਦਾ ਹੋ ਚੁੱਕਿਆ ਸੀਗਾ, ਉਹਨੂੰ ਰੋਕਣ ਲਈ ਇਹ ਜਿਹੜੀ ਸਾਡੇ ਭਾਰਤੀ ਜਿਹੜੇ ਜਵਾਨ ਸੀਗੇ ਜਿਹਨਾਂ 'ਚ ਸਿੱਖ ਰੈਜੀਮੈਂਟ ਦੇ ਜ਼ਿਆਦਾ ਜਵਾਨ ਸੀਗੇ, ਉਹਦੇ ਜਿੱਥੋਂ ਤੱਕ ਆਪਾਂ ਹੁਣ ਇਹ ਬਿਆਲ ਦਾ ਦਾਗ ਲਾਪੀ ਜਾਂਦੇ ਹਾਂ ਅਤੇ ਬਿਆਲ ਰੈਜੀਮੈਂਟ ਜੀ ਬਿਆਲ ਰੈਜੀਮੈਂਟ, ਦੇਖੋ ਚਾਹੇ ਉਹ ਬਿਆਲ ਰੈਜੀਮੈਂਟ ਹੋਵੇ ਚਾਹੇ ਸਿੱਖ ਰੈਜੀਮੈਂਟ ਹੋਵੇ, ਉਹਦੇ 'ਚ ਬਿਆਦ ਰੈਜੀਮੈਂਟ ਦੇ ਵਿੱਚ ਪੰਜਾਬੀ ਵੀ ਹੁੰਦੇ ਨੇ ਬਿਲਕੁਲ ਹੁੰਦੇ ਆ, ਇਹ ਆਪਣੇ ਗੋਰਖੇ ਵੀ ਹੁੰਦੇ ਹਰ ਤਰ੍ਹਾਂ ਦੀ ਮਤਲਬ ਜਿਹੜੀ ਉਹਦੇ 'ਚ ਕੋਈ ਭੇਦਭਾਵ ਕਿਸੇ ਨਸਲ ਦਾ ਜਾਂ ਮਤਲਬ ਕਿਸੇ ਪ੍ਰਾਂਤ ਦਾ ਵੀ ਇਹ ਪੰਜਾਬੀ ਹੈ ਇਹ ਹਿੰਦੂ ਕਿੰਨਾ ਯੂਪੀ ਦਾ ਇਹ ਉਹਦਾ ਭੇਦਭਾਵ ਕੋਈ ਨਹੀਂ ਹੁੰਦਾ ਉਹਦੇ 'ਚ, ਉਹ ਸਾਰੇ ਉੱਥੇ ਇੱਕ ਹੁੰਦੇ ਨੇ, ਚਾਹੇ ਉਹ ਪੰਜਾਬੀ ਹੈ ਸਿੱਖ ਰੈਜੀਮੈਂਟ ਹੈ ਚਾਹੇ ਬਿਹਾਰੀ ਹੈ ਬਿਆਦ ਰੈਜੀਮੈਂਟ ਆ ਜਾਂ ਹੋਰ, ਕਿਉਂਕਿ ਅਗਰ ਹੁਣ ਜੇ ਅਸੀਂ ਕਹੀਏ ਵੀ ਸੰਤੋਸ਼ ਬਾਬੂ ਜਿਹੜੇ ਕਰਨਲ ਸੀਗੇ ਕਮਾਂਡਰ ਸੀਗੇ ਉੱਥੋਂ ਦੇ, ਉਹ ਕਮਾਂਡਰ ਦੇ ਜਿਹੜੇ ਸੀਗੇ ਬਿਆਦ ਰੈਜੀਮੈਂਟ ਦੇ ਸੀਗੇ ਉਹ ਤਾਂ ਗੱਲ ਹੈ ਨਹੀਂ, ਕਿਉਂਕਿ ਬਿਆਦ ਰੈਜੀਮੈਂਟ ਵਿੱਚ ਸਿਰਫ ਉਹ ਇਕੱਲੇ ਨਹੀਂ ਸੀਗੇ, ਬਿਲਕੁਲ ਸਹੀ ਗੱਲ, ਅਗਰ ਤੁਸੀਂ ਬਿਆਦ ਰੈਜੀਮੈਂਟ ਦੀ ਗੱਲ ਕਰੋ ਹੁਣ ਤੁਸੀਂ ਆਪਾਂ ਬਿਆਦ ਰੈਜੀਮੈਂਟ ਦੀ ਗੱਲ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਉਹਨਾਂ ਨੇ ਇਸ ਕਰਕੇ ਇਹਦੀ ਗੱਲ ਚੁੱਕੀ ਹੈ ਉੱਥੇ ਥੋੜ੍ਹੇ ਜਿਹੇ ਸਮੇਂ 'ਚ ਇਲੈਕਸ਼ਨ ਹੋਣ ਵਾਲੇ ਨੇ, ਉਦੋਂ ਉਹ ਇਹ ਦੇਖੋ ਅੱਗੇ ਵੀ ਇਹਨਾਂ ਨੇ ਹਰ ਮੁੱਦੇ ਨੂੰ ਉਸ ਇੱਕ ਸਟੇਟ ਨਾਲ ਜੋੜ ਕੇ ਉਹਦਾ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਪੋਲੀਟੀਕਲ, ਹੁਣ ਵੀ ਹੈ ਉਹ ਕੋਸ਼ਿਸ਼ ਕਰਦੇ ਨੇ। ਉਹਦੇ ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਜਦੋਂ ਦੇਸ਼ ਨੂੰ ਸੰਬੋਧਨ ਕੀਤਾ ਪਿਛਲੇ ਮਹੀਨੇ, ਉਹਦੇ 'ਚ ਇਹਨਾਂ ਨੇ ਕਿਹਾ ਜੀ ਨਾ ਤਾਂ ਉਹ ਕੋਈ ਸਾਡੀ ਮਤਲਬ ਫੌਜ ਕਿਸੇ ਦੀ ਬਾਹਰੀ ਫੌਜ ਵਿਦੇਸ਼ੀ ਫੌਜ ਜਾਂ ਚੀਨੀ ਫੌਜ, ਚੀਨ ਦਾ ਤਾਂ ਇਹਨਾਂ ਨੇ ਨਾ ਹੀ ਨਹੀਂ ਲਿਆ। ਗੁਰਵਿੰਦਰ ਜੀ ਸਭ ਤੋਂ ਵੱਡੀ ਗੱਲ ਹੈ ਵੀ ਜਿਸ ਦੁਸ਼ਮਣ ਨਾਲ ਸਾਡੇ ਸੈਨਿਕਾਂ ਦੀ ਲੜਾਈ ਹੋਈ, ਜਿਸ ਦੁਸ਼ਮਣ ਨੇ ਸਾਡੇ ਸੈਨਿਕਾਂ ਨੂੰ ਇੱਦਾਂ ਬੁਰੀ ਤਰ੍ਹਾਂ ਨਾਲ ਬਦਬਲਤਾ ਨਾਲ ਜਾਂ ਨਿਰਮਮਤਾ ਨਾਲ ਉਹਨਾਂ ਨੇ ਉਹਦਾ ਕਤਲ ਕੀਤਾ, ਉਸ ਤੁਸੀਂ ਦੁਸ਼ਮਣ ਦਾ ਨਾਂ ਹੀ ਨਹੀਂ ਲੈਂਦੇ। ਕਿਸੇ ਇੱਕ ਵਾਰੀ ਵੀ ਸਾਡੇ ਪ੍ਰਧਾਨ ਮੰਤਰੀ ਨੇ ਇਹ ਨਹੀਂ ਕਿਹਾ ਵੀ ਚੀਨੀ ਫੌਜ ਨੇ ਸਾਡੇ ਨਾਲ ਲੈ ਕੀਤਾ, ਸਾਡੇ ਬੰਦਿਆਂ ਨਾਲ ਲੈ ਕੁਛ ਕੀਤਾ। ਹੁਣ ਆ ਜਾ ਕੇ ਇਹਨਾਂ ਨੇ ਇੱਕੋ ਗੱਲ ਕਹੀ, ਨਾ ਤਾਂ ਹਮਾਰੀ ਜਗ੍ਹਾ ਵੀ ਕਿਸੇ ਨੇ ਕਬਜ਼ਾ ਕੀਤਾ ਹੈ, ਨਾ ਤਾਂ ਕੋਈ ਗੁੱਸਾ ਹੈ, ਨਾ ਕੋਈ ਗੁੱਸਾ ਹੋਇਆ ਹੈ। ਉਹ ਜੇ ਨਾ ਗੁੱਸਾ ਹੈ ਨਾ ਗੁੱਸਾ ਹੋਇਆ ਹੈ ਤਾਂ ਫਿਰ ਤੁਸੀਂ ਉੱਥੇ ਲੜਾਈ ਕਿਸ ਗੱਲ ਲੜਾਈ ਕਿਸ ਗੱਲ ਦੀ ਕੀਤੀ? ਇਹਨਾਂ ਨੇ ਆਪਣੇ ਵੱਲੋਂ ਸਾਫ਼ ਕਰਤਾ, ਉੱਥੇ ਕੋਈ ਨਹੀਂ ਆਈ। ਲੇਕਿਨ ਜਿੱਦਾਂ ਗੁਰਵਿੰਦਰ ਜੀ ਤੁਸੀਂ ਕਿਹਾ ਵੀ ਇਹ ਜ਼ਮਾਨਾ ਸੈਟੇਲਾਈਟ ਦਾ, ਸੈਟੇਲਾਈਟ ਦੇ ਜਿਹੜੇ ਕੈਮਰੇ ਸੀਗੇ ਉਹਨੇ ਇੱਕ ਇੱਕ ਚੀਜ਼ ਸਮਝ ਲਿਆ ਵੀ ਜਿਹੜੀ ਫੌਜ ਸੀਗੀ ਚੀਨੀ ਇਹ ਸਾਡੇ ਇਲਾਕੇ 'ਚ 23 ਕਿਲੋਮੀਟਰ ਉਹਦੇ ਉਸ ਫੌਜ ਨੂੰ ਖਦੇੜਨ ਲਈ ਹੈ ਜਿਹੜਾ ਜੋ ਕੁਛ ਵੀ ਹੋਇਆ ਇਹ ਸਾਰਾ ਹੀ ਉੱਥੇ ਰੱਦੇ ਅਮਲ ਕਹਿ ਲਓ ਜਾਂ ਮਤਲਬ ਜਿਹੜੀ ਐਕਸਰਸਾਈਜ਼ ਹੋਈ ਹੈ ਇਹ ਹੋਈ ਹੈ। ਉਹਦੇ ਬਾਅਦ ਇਹਨਾਂ ਦੋਵਾਂ ਧਿਰਾਂ 'ਚ ਕਲੈਸ਼ ਹੋਇਆ। ਤੁਸੀਂ ਇੱਕ ਗੱਲ ਇਹਦੇ 'ਚ ਤੁਹਾਨੂੰ ਮੈਂ ਹੋਰ ਕਲੀਅਰ ਕਰਦੇ ਹਾਂ, ਇਹਨਾਂ ਦੀ ਇਸ ਵੇਲੇ ਤੱਕ ਘੱਟੋ ਘੱਟ 4 ਵਾਰੀ ਕਮਾਂਡਰ ਲੈਵਲ ਦੀ ਗੱਲਬਾਤ ਹੋ ਚੁੱਕੀ ਹੈ। ਉਹਦੇ ਹਰ ਵਾਰੀ ਸਾਡੀ ਜਿਹੜੀ ਸਰਕਾਰ ਹੈ ਜਿਹਦੀ ਕਿੰਨਾ ਨੁਮਾਇੰਦਗੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਦੇ ਨੇ, ਉਹ ਇੱਕੋ ਗੱਲ 'ਤੇ ਅੜੀ ਹੋਈ ਹੈ, ਉਹ ਜੀ ਸ਼ਾਂਤੀ ਨਾਲ ਸਦਕ ਸਭ ਹੀ ਹੋ ਰਿਹਾ, ਇਹ ਗੱਲਬਾਤ ਹੋਰ ਅੱਗੇ ਵੱਧ ਗਈ ਹੈ। ਜਿਸ ਵੇਲੇ ਕਿ ਚੀਨ ਇੱਕ ਗੱਲ 'ਤੇ ਅੜਿਆ ਵੀ ਕਿੰਨਾ ਤੁਸੀਂ ਇਲਾਕਾ ਖਾਲੀ ਕਰੋ, ਇਹ ਇਲਾਕਾ ਮੇਰਾ ਹੈ। ਔਰ ਹੁਣ ਦੇਖੋ ਦੂਜੀ ਗੱਲ ਆ ਗਈ ਚੈਨਲਾਂ ਦੀ, ਚੈਨਲ ਵੱਜੇ ਨੇ, ਉਹਨਾਂ ਦੇ ਹੱਥ ਇੰਨੇ ਕੁ ਬੰਨ੍ਹ ਦਿੱਤੇ ਦੇ ਨੇ, ਮੂੰਹ ਉਹਨਾਂ ਦਾ ਇੰਨਾ ਕੁ ਸੀ ਦਿੱਤਾ ਗਿਆ
ਉਹ ਜੋ ਸਰਕਾਰ ਕਹਿੰਦੀ ਹੈ ਉਹਦੇ ਤੇ ਉਲਟ ਜਾ ਨਹੀਂ ਸਕਦੀ। ਇਹਨਾਂ ਨੇ ਹੁਣ ਕੀ ਕੀਤਾ ਵੀ ਲੋਕਾਂ ਨੂੰ ਜਿਸਲੇ ਇਹਨਾਂ ਦੇਖਿਆ ਵੀ ਸਾਡੀ ਤੇ ਕੋਈ ਅਪੋਜੀਸ਼ਨ ਨੇ ਸਵਾਲ ਕਰਨੇ ਸ਼ੁਰੂ ਕਰਤੇ, ਕਿਉਂਕਿ ਇਸ ਵੇਲੇ ਅਗਰ ਕੋਈ ਅਪੋਜੀਸ਼ਨ ਹੈਗੀ ਹੈ ਤਾਂ ਸਿਰਫ ਕਾਂਗਰਸ ਹੈ, ਚਾਹੇ ਉਹਦੇ 59 ਮੈਂਬਰ ਨੇ ਪਾਰਲੀਮੈਂਟ 'ਚ, ਚਾਹੇ 60 ਨੇ ਜਾਂ ਘੱਟ ਨੇ, ਲੇਕਿਨ ਦੂਜੀ ਕੋਈ ਵੀ ਪਾਰਟੀ ਜਿਹੜੀ ਹੈ ਉਹ ਆਪਣੇ ਆਪ ਨੂੰ ਅਪੋਜੀਸ਼ਨ ਨਹੀਂ ਦਿਖਵਾ ਰਹੀ, ਕਿਉਂਕਿ ਉਹ ਇਸ ਕਰਕੇ ਕਿਉਂਕਿ ਉਹਨਾਂ ਦੀ ਇੱਕ ਤਾਂ ਲੋਕ ਸਭਾ 'ਚ ਮੈਂਬਰ ਬਹੁਤ ਘੱਟ ਨੇ, ਦੋ ਮੈਂਬਰ, 4 ਮੈਂਬਰ ਜਾਂ 10 ਮੈਂਬਰ ਹੋਣਗੇ, ਉਹ ਪ੍ਰਧਾਨ ਮੰਤਰੀ ਨਾਲ ਸਿੱਧੀ ਲੜਾਈ ਲੈਣ ਨੂੰ ਤਿਆਰ ਨੇ। ਲੇਕਿਨ ਕਾਂਗਰਸ ਕਿਉਂਕਿ ਇੱਕ ਨੁਮਾਇੰਦਾ ਇੱਕ ਰਾਸ਼ਟਰੀ ਪਾਰਟੀ ਹੈ, ਉਹਦਾ ਅੱਜ ਤਾਂ ਨਹੀਂ, ਉਹਦਾ ਬਹੁਤ ਵੱਡਾ ਇਤਿਹਾਸ ਹੈ, ਜਿਹਨੇ ਲੜਾਈਆਂ ਵੀ ਲੜੀਆਂ ਨੇ, ਸੁਤੰਤਰਤਾ ਲੜਾਈ ਲੜੀ, ਦੇਸ਼ ਨੂੰ ਆਜ਼ਾਦ ਕਰਾਇਆ, ਅਗਰ ਉਹ ਹੁਣ ਇਹਨਾਂ ਮਸਲਿਆਂ ਨੂੰ ਨਹੀਂ ਚੱਕੇਗੀ, ਲੋਕਾਂ ਨੂੰ ਕਿੰਨਾ ਗੱਲ ਇਹ ਮਤਲਬ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਦਵਾਉਣ ਲਈ ਕਿ ਪ੍ਰਧਾਨ ਮੰਤਰੀ ਸਾਰੀ ਗੱਲ ਦੇ ਸੱਚਾਈ ਨਾਲ ਸਾਹਮਣੇ ਰੱਖਣ, ਉਹਦੇ ਪ੍ਰਧਾਨ ਮੰਤਰੀ ਬਾਰ ਬਾਰ ਇੱਕੋ ਗੱਲ ਕਹੀ ਨਹੀਂ, ਉੱਥੇ ਤੇ ਕੁਛ ਨਹੀਂ ਹੋਇਆ ਜੀ, ਉਹ ਜੇ ਨਹੀਂ ਹੋਇਆ ਤਾਂ ਤੁਸੀਂ ਕਾਹਨੂੰ ਬਾਰ ਬਾਰ ਉੱਥੇ ਜਾਂਦੇ ਹੋ, ਤੁਹਾਡੇ ਦੇਖੋ ਤੁਹਾਡੇ ਜਿਹੜੇ ਡਿਫੈਂਸ ਮਿਨਿਸਟਰ ਹੈ ਰਾਜਨਾਥ ਸਿੰਘ ਉਹ ਉੱਥੇ ਜਾ ਰਹੇ ਨੇ, ਸੀ ਡੀ ਐਸ ਜਿਹੜੇ ਚੀਫ ਡਿਫੈਂਸ ਸਟਾਫ ਨੇ ਬਿਪਿਨ ਰਾਵਤ ਉਹ ਉੱਥੇ ਜਾ ਰਹੇ ਨੇ, ਉਹਦੇ ਅੱਜ ਤੁਸੀਂ ਸਵੇਰੇ ਅਜੇ ਮੂੰਹ ਹਨੇਰਾ ਵੀ ਨਹੀਂ ਸੀਗਾ ਤੇ ਕਿੰਨਾ ਟੀ ਵੀ ਚੈਨਲ ਨੂੰ ਖਬਰਾਂ ਨਹੀਂ ਸ਼ੁਰੂ ਆ ਗਈ, ਪ੍ਰਧਾਨ ਮੰਤਰੀ ਉਹ ਲੇਹ ਪਹੁੰਚ ਗਏ, ਉਹਦੇ ਚੁੱਪ ਚੁਪੀਤੇ ਪਹੁੰਚ ਗਏ, ਕਿਸੇ ਨੂੰ ਦੱਸਿਆ ਨਹੀਂ, ਕਿਸੇ ਨੂੰ ਪਤਾ ਨਹੀਂ, ਦੇਖੋ ਉਹਦੇ ਅੱਜ ਉਸ ਇਲਾਕੇ ਦੇ ਜਾਣੀ ਕਿ ਪੂਰਬੀ ਲਦਾਖ ਦੇ ਵਿੱਚ ਜਾਂ ਲੇਹ ਦੇ ਵਿੱਚ ਜਿਹੜਾ ਦੌਰਾ ਸੀਗਾ ਉਹ ਡਿਫੈਂਸ ਮਿਨਿਸਟਰ ਦਾ ਸੀ ਰਾਜਨਾਥ ਸਿੰਘ ਦਾ, ਉਹ ਕੈਂਸਲ ਕਰਤਾ ਗਿਆ, ਇਸ ਤਰੀਕੇ ਨਾਲ ਵੀ ਦੇਖ ਰਿਹਾ ਕਿਉਂਕਿ ਜਦੋਂ ਪਿੱਛੇ ਜੇ ਲੋਕ ਸਭਾ ਚੋਣਾਂ ਹੋਣੀਆਂ ਸੀਗੀਆਂ, ਸੇਮ ਉਹਨਾਂ ਚੋਣਾਂ ਤੋਂ ਐਨ ਪਹਿਲਾਂ ਪੁਲਵਾਮਾ ਹਮਲਾ ਹੋ ਜਾਂਦਾ ਹੈ, ਪੁਲਵਾਮਾ ਹਮਲੇ ਨੂੰ ਸਰਜੀਕਲ ਸਟ੍ਰਾਈਕ ਦਾ ਰੂਪ ਦੇ ਕੇ ਇਸ ਤਰੀਕੇ ਦੇ ਨਾਲ ਚੋਣਾਂ ਦੇ ਵਿੱਚ ਕੈਸ਼ ਕੀਤਾ ਜਾਂਦਾ ਹੈ, ਇਸ ਤਰੀਕੇ ਦੇ ਨਾਲ ਵੋਟਾਂ ਇਕੱਠੀਆਂ ਕੀਤੀਆਂ ਜਿਹਦੇ ਤੁਹਾਨੂੰ ਨਹੀਂ ਲੱਗਦਾ ਗੱਲ ਤੇ ਮੈਂ ਆਦਿਆਂ, ਇਹ ਜਿਹੜਾ ਨਾ ਜੀ ਹੁਣ ਤਾਂ ਇਹਨਾਂ ਨੇ ਚੈਨਲ ਉੱਥੇ ਬੁਲਾ ਲਏ ਜੀ, ਇਹਨਾਂ ਚੈਨਲ ਉਹ ਬੁਲਾਏ ਜਿਹੜੇ ਇਹਨਾਂ ਦਾ ਗੁਣਗਾਉਂਦੇ, ਜਿਹਨਾਂ ਨੂੰ ਪੈਸੇ ਮਿਲਦੇ ਨੈਸ਼ਨਲ ਜਾਣਗੇ, ਉਹਦੇ ਉੱਥੇ ਪਹੁੰਚ ਗਏ। ਲੇਕਿਨ ਸਭ ਤੋਂ ਉਹਦੇ 'ਚ ਵੀ ਇੰਪੋਰਟੈਂਟ ਗੱਲ ਇਹ ਹੈ ਵੀ ਅਗਰ ਉੱਥੇ ਲੇਹ ਲਦਾਖ ਇਹਨਾਂ ਨੂੰ ਲੈ ਵੀ ਗਏ ਨੇ ਤਾਂ ਇਹਨਾਂ ਨੂੰ ਉਸ ਜਗ੍ਹਾ ਤੋਂ ਅੱਗੇ ਨਹੀਂ ਜਾਣ ਦਿੱਤਾ ਗਿਆ ਜਿੱਥੇ ਇਹਨੂੰ ਠਹਿਰਾਇਆ ਗਿਆ ਸੀਗਾ, ਹੋਟਲਾਂ 'ਚ ਠਹਿਰਾਇਆ ਤਾਂ ਇਹਦੇ ਤੋਂ ਤੁਸੀਂ ਅੱਧਾ ਕਿਲੋਮੀਟਰ ਤੋਂ ਅੱਗੇ ਨਹੀਂ ਜਾਣਾ। ਹੁਣ ਕਈ ਚੈਨਲ ਤੇ ਐਸੇ ਸੀਗੇ ਜਿਹਨਾਂ ਦੀ ਜਿਹੜੇ ਐਂਕਰ ਸੀਗੀਆਂ ਉਹਨਾਂ ਨੇ ਇੱਥੋਂ ਤੱਕ ਕਹਿੰਦੇ ਜੀ ਅਸੀਂ ਜਦੋਂ ਗਰਾਊਂਡ 'ਤੇ ਖੜੇ ਹਾਂ, ਗਰਾਊਂਡ ਜਦੋਂ 'ਤੇ ਖੜੇ ਹਾਂ ਔਰ ਤੁਹਾਨੂੰ ਇਹ ਸਾਰੀ ਗੱਲ ਦੱਸ ਰਹੇ ਹਾਂ, ਉਹ ਜਿਸ ਵੇਲੇ ਕਿ ਉਹ ਜਿਸ ਹੋਟਲ ਦੀ ਛੱਤ 'ਤੇ ਉਹ ਖੜੇ ਸੀਗੀ ਉੱਥੋਂ ਜਿਹੜਾ ਗੱਲਬਾਤ ਰਿਵਲ ਸੀਗੀ ਉਹ ਨਜ਼ਰ ਹੀ ਨਹੀਂ ਆਉਂਦੀ ਸੀਗੀ, ਔਰ ਇਹਨਾਂ ਕਿਹਾ ਜੀ ਨਾ ਜੀ ਅਸੀਂ ਇੱਥੇ ਹਾਂ। ਹੁਣ ਜੇ ਇਹਨਾਂ ਨੇ ਚੈਨਲਾਂ ਦੇ ਪੱਤਰਕਾਰਾਂ ਨੂੰ ਉੱਥੇ ਲੈ ਕੇ ਜਾਣਾ ਹੀ ਸੀਗਾ, ਚਲੋ ਫੌਜ ਲੈ ਗਈ ਜਾਂ ਸਰਕਾਰ ਦੇ ਕਹਿਣ 'ਤੇ ਲੈ ਗਏ ਜਾਂ ਪ੍ਰਧਾਨ ਮੰਤਰੀ ਕਹਿਣ 'ਤੇ ਲੈ ਗਏ ਵੀ ਜੀ ਅਸੀਂ ਇੱਥੇ ਜਾ ਕੇ ਦੇਖ ਕੇ ਆਏ ਜੀ ਕੀਤਾ ਉਹ ਕੀਤਾ, ਲੇਕਿਨ ਫਿਰ ਇਹਨਾਂ ਨੇ ਪੁਲਵਾਮਾ ਵਾਂਗ ਉਹਨਾਂ ਨੂੰ ਉਸ ਜਗ੍ਹਾ 'ਤੇ ਕਿਉਂ ਨਹੀਂ ਜਾਣ ਦਿੱਤਾ ਜਿੱਥੇ ਲੜਾਈ ਝਗੜਾ ਹੋਇਆ, ਜਿੱਥੇ ਕਲੈਸ਼ ਹੋਇਆ, ਪੁਲਵਾਮਾ ਦਾ ਜਦੋਂ ਅਟੈਕ ਹੋਇਆ ਅੱਤਵਾਦੀਆਂ ਦਾ ਉਦੋਂ ਦੇ ਸਾਰਾ ਮੀਡੀਆ ਤੁਸੀਂ ਆਪ ਉੱਥੇ ਲੈ ਕੇ ਚਲੇ ਗਏ। ਹੁਣ ਜਿਸ ਵੇਲੇ ਮੀਡੀਏ ਨੇ ਕਿਹਾ ਵੀ ਸਾਨੂੰ ਉੱਥੇ ਜਿਹੜੀ ਗਰਾਊਂਡ ਸਿਚੁਏਸ਼ਨ ਆ ਉਹ ਦਿਖਾ ਦਿਓ ਤਾਂ ਇਹਨਾਂ ਨੇ ਉਹਨਾਂ ਨੂੰ ਕਮਰਿਆਂ 'ਚ ਉੱਥੇ ਹੋਟਲਾਂ ਦੇ ਕਮਰੇ 'ਚ ਬੰਦ ਕਰਤਾ, ਇਸ ਤੋਂ ਅੱਗੇ ਇੱਕ ਲਿਮਿਟ ਲਾਤੀ ਵੀ ਇਸ ਜਗ੍ਹਾ ਤੋਂ ਤੁਸੀਂ ਅੱਗੇ ਨਹੀਂ ਜਾ ਸਕਦੇ। ਹੁਣ ਇਹ ਗੱਲ ਤਾਂ ਹੋ ਗਈ ਪੁਲਵਾਮਾ ਦੀ ਦੇ ਨਾਲ ਇਹਦੀ ਵੀ ਜੋ ਕੁਛ ਹੋਇਆ, ਲੇਕਿਨ ਸਰਕਾਰ ਚਾਹੇ ਜਿੰਨਾ ਮਰਜ਼ੀ ਝੂਠ ਬੋਲ ਲਵੇ ਲੇਕਿਨ ਜੋ ਸੱਚਾਈ ਸਾਹਮਣੇ ਸੈਟੇਲਾਈਟ ਇਮੇਜ ਨਾਲ ਆ ਗਈ ਉਹਨੂੰ ਤਾਂ ਝੂਠ ਲਾ ਨਹੀਂ ਸਕਦੇ। ਹੁਣ ਦੂਜੇ ਪਾਸੇ ਹੁਣ ਪ੍ਰਧਾਨ ਮੰਤਰੀ ਨੇ ਜਿਹੜਾ ਬਿਆਨ ਦੇ ਦਿੱਤਾ ਵੀ ਜੀ ਨਾ ਤਾਂ ਹਮਾਰੀ ਜਗ੍ਹਾ ਵੀ ਕੋਈ ਗੁੱਸਾ ਹੈ ਨਾ ਕੋਈ ਗੁੱਸਾ ਹੋਇਆ ਹੈ, ਉਹਦੇ ਇਸ ਜਿਹੜੀ ਪ੍ਰਧਾਨ ਮੰਤਰੀ ਦੀ ਸਟੇਟਮੈਂਟ ਹੈ ਉਹਦਾ ਦੇਖੋ ਚੀਨ 'ਚ ਕਿੰਨਾ ਸਵਾਗਤ ਕੀਤਾ ਗਿਆ, ਉੱਥੋਂ ਦਾ ਸਰਕਾਰੀ ਜਿਹੜਾ ਕਿੰਨਾ ਪੇਪਰ ਹੈ ਗਲੋਬਲ ਟਾਈਮਸ ਉਹਨੇ ਪ੍ਰਧਾਨ ਮੰਤਰੀ ਦੀ ਤਾਰੀਫ 'ਚ ਇੰਨੇ ਕੁ ਛੋਲੇ ਗਾਏ, ਉਹ ਕਹਿੰਦਾ ਜੀ ਪ੍ਰਧਾਨ ਮੰਤਰੀ ਬਿਲਕੁਲ ਜਿਹੜਾ ਇੰਡੀਆ ਦਾ ਉਹ ਸਹੀ ਬੋਲਦਾ ਹੈ। ਅੱਛਾ ਇੱਕ ਚੀਜ਼ ਮੈਂ ਕਹਿ ਰਿਹਾ ਸੀਗਾ, ਜਦੋਂ ਪੁਲਵਾਮਾ ਹਮਲਾ ਹੁੰਦਾ ਹੈ ਜਾਂ ਫਿਰ ਜਦੋਂ ਵੀ ਸੈਨਾ ਦੇ ਨੌਜਵਾਨ ਜਿਹੜੇ ਆ ਉਹ ਮਾਰੇ ਜਾਂਦੇ ਨੇ, ਫੌਜੀ ਜਵਾਨ ਜਿਹੜੇ ਸ਼ਹੀਦ ਹੋ ਜਾਂਦੇ ਨੇ, ਆਮ ਮਾਵਾਂ ਦੇ ਪੁੱਤ ਹੁੰਦੇ ਨੇ, ਇੱਕ ਕਿਸਾਨ ਦਾ ਬੇਟਾ ਹੁੰਦਾ ਹੈ, ਇਹਨਾਂ ਨੂੰ ਤਾਂ ਚਲੋ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਉਸ ਚੀਜ਼ ਨੂੰ ਕੈਸ਼ ਹੀ ਕਰਨਾ ਹੁੰਦਾ ਵਾ, ਤੁਹਾਨੂੰ ਇਵੇਂ ਇੰਝ ਨਹੀਂ ਲੱਗਦਾ ਕਿ ਇਹਨਾਂ ਨੂੰ ਐਜ਼ ਏ ਹਥਿਆਰ ਵਰਤਿਆ ਜਾਂਦਾ ਹੈ ਇਲੈਕਸ਼ਨ ਕੰਪੇਨ ਵਾਸਤੇ? ਸੰਧੂ ਸਾਹਿਬ ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਹ ਜੇ ਮੈਂ ਕਹਿ ਰਿਹਾ ਵੀ 1% ਜਾਂ 2% ਨਹੀਂ ਹੈ, 100% ਬਿਲਕੁਲ ਤੁਹਾਡੀ ਗੱਲ ਸਹੀ ਹੈ। ਉਹੀ ਚੀਜ਼ ਮੈਂ ਕਹਿੰਦਾ ਸੀ ਪੁਲਵਾਮਾ ਦਾ ਜਿਹੜਾ ਅਟੈਕ ਸੀਗਾ, ਦੇਖੋ ਕਾਂਗਰਸ ਨੇ ਉਦੋਂ ਵੀ ਇਹੋ ਗੱਲ ਕਹੀ ਵੀ ਤੁਸੀਂ ਪੁਲਵਾਮਾ ਦਾ ਜਿਹੜੀ ਸਟ੍ਰਾਈਕ ਕੀਤੀ ਉੱਥੇ ਸਰਜੀਕਲ ਸਟ੍ਰਾਈਕ ਕੀਤੀ ਪੁਲਵਾਮਾ ਦੇ ਇਹ ਹੋਇਆ ਉਹ ਹੋਇਆ,
ਸਰਜੀਕਲ ਸਟ੍ਰਾਈਕ ਕੀਤੀ ਉਹਦੇ ਜੇ ਉਹਦੇ ਬਾਅਦ ਸਿੱਧੂ ਨੇ ਵੀ ਕਿਹਾ ਕਹਿੰਦਾ ਸਰਜੀਕਲ ਸਟ੍ਰਾਈਕ ਨਹੀਂ ਆਇਆ ਇਹਨਾਂ ਨੇ ਉੱਥੇ ਕਹਿੰਦਾ ਪਹਾੜਾਂ ਦੇ ਵਿੱਚ ਜਾਂ ਮਤਲਬ ਦਰਖਤਾਂ ਦੇ ਉੱਤੇ ਜੰਗਲਾਂ ਦੇ ਵਿੱਚ ਜਾ ਕੇ ਬੰਬ ਸੁੱਟ ਕੇ ਚਲੇ ਆਏ ਪਰ ਉਸਨੂੰ ਤੇ ਦੇਸ਼ ਦਰੋਹੀ ਦੱਸ ਦਿੰਦੇ ਆ ਨਾ ਉਦੋਂ ਉਸ ਚੀਜ਼ ਨੂੰ ਤੇ ਦੇਸ਼ ਦਰੋਹੀ ਕਹਿ ਕੇ ਪ੍ਰੈਜੈਂਟ ਕੀਤਾ ਜਾਂਦਾ ਹੈ ਕਿ ਕੰਪੇਨ ਜਿਹੜੀ ਉਹ ਕਿਤੇ ਠੰਡੀ ਨਾ ਪੈ ਸਕੇ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਹੋਣੇ ਸੀਗੇ ਇਹਨਾਂ ਨੇ ਉਹਨੂੰ ਕੈਸ਼ ਕਰਨਾ ਸੀਗਾ ਇਸ ਕਰਕੇ ਉਹ ਪੁਲਵਾਮਾ ਵਾਲਾ ਜਿਹੜਾ ਉਹ ਮੁੱਦਾ ਇਹਨਾਂ ਨੇ ਚੱਕਦਾ ਉਹ ਸਰਜੀਕਲ ਸਟ੍ਰਾਈਕ ਹੋ ਗਈ ਹੁਣ ਤੁਸੀਂ ਦੇਖੋ ਉਹੀ ਮੁੱਦਾ ਹੁਣ ਇਸ ਪੁਆਇੰਟ ਨੇ ਚੱਕਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਬਿਆਲ ਚਾਨਲ ਦਿਨਾਂ 'ਚ ਇਲੈਕਸ਼ਨਾਂ ਹੋਣੀਆਂ ਇਹਨਾਂ ਨੂੰ ਪਤਾ ਵੀ ਜੋ ਕੁਛ ਸੈਂਟਰ ਦੀ ਗਵਰਨਮੈਂਟ ਇਸ ਵਿੱਚ ਕਰਦੀ ਹੈ ਉਹਦੇ ਮੁਤਾਬਕ ਸਾਨੂੰ ਉੱਥੇ ਜਿੱਤਣ ਦੇ ਆਸਾਰ ਨਜ਼ਰ ਨਹੀਂ ਆਉਂਦੇ ਅਤੇ ਸਭ ਤੋਂ ਵੱਡੀ ਗੱਲ ਇਹਨਾਂ ਦੀ ਫੇਲ ਉਹਦੇ ਜਿਹੜੀ ਹੈ ਕੋਵਿਡ-19 ਨੂੰ ਨਜਿੱਠਣ 'ਤੇ ਵੀ ਇਹਨਾਂ ਦੀ ਫੇਲ ਸਾਹਮਣੇ ਆਉਂਦੀ ਹੈ ਅੱਛਾ ਚੀਨ ਦਾ ਜਿੱਥੋਂ ਤੱਕ ਤਲਕ ਹੈ ਉਹਦੇ ਉੱਤੇ ਕਿਉਂਕਿ ਕੋਵਿਡ-19 ਦਾ ਸੰਕਟ ਦੇ ਕਾਰਨ ਉਹਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਵੀ ਕਿੰਨਾ ਤੇਰੇ ਕਦਮ ਜਿਹੜੀ ਇੱਥੇ ਵਾਇਰਸ ਜਿਹੜਾ ਲੀਕ ਹੋਇਆ ਉਹਦੇ ਸਾਰੇ ਵਿਸ਼ਵ ਦੇ ਵਿੱਚ ਕੁਛ ਹੋਇਆ ਉਹਨੇ ਆਪਣੇ ਢੰਗ ਨਾਲ ਕਿੰਨਾ ਦੁਨੀਆਂ ਦਾ ਜਿਹੜਾ ਧਿਆਨ ਕੋਵਿਡ-19 ਤੋਂ ਹਟਾਉਣ ਲਈ ਕਿ ਮੇਰੇ ਉੱਤੇ ਕੋਈ ਗੱਲ ਨਾ ਆਵੇ ਉਹਨੇ ਇਸ ਪਾਸੇ ਗੱਲ ਨੂੰ ਤੋਲਤਾ ਗਲਵਾਨ ਵੈਲੀ ਗਲਤੀ ਬਹੁਤ ਗਲਤੀ ਉੱਧਰ ਹੁਣ ਉਹਨੇ ਦੇਖੋ ਅੱਜ ਦੀ ਕੋਈ ਗੱਲ ਹੈ ਕੱਲ੍ਹ ਉਹਨੇ ਰਸ਼ੀਆ ਦਾ ਇੱਕ ਇਲਾਕਾ ਹੈ ਉਹਦੇ ਦੇ ਦੱਸਦਾ ਵੀ ਅਧਿਕਾਰ ਵੀ ਉਹਦੇ ਦੇ ਅਧਿਕਾਰ ਮੇਰਾ ਵੀ 1927-28 ਤੋਂ ਪਹਿਲਾਂ ਜਿਹੜਾ ਉਹ ਇਲਾਕਾ ਜੀ ਸਾਡਾ ਸੀਗਾ ਅੱਛਾ ਉਹਦਾ ਕਿਉਂਕਿ ਉਹਦਾ ਇੱਕੋ ਹੀ ਮੇਨ ਹੈ ਟਾਰਗੇਟ ਉਹਦਾ ਵੀ ਜਿਹੜੀ ਮੇਰੇ ਦੇ ਤੁਹਮਤ ਲੱਗ ਗਈ ਹੈ ਕੋਵਿਡ-19 ਨੂੰ ਸਪਰੈਡ ਕਰਨ ਦੇ ਵਿੱਚ ਵੀ ਇੱਥੋਂ ਸਾਡੇ ਉਹਨੂੰ ਭਟਕਾਉਣ ਲਈ ਕੀਤਾ ਉਹਦੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਇਹ ਉਹਨਾਂ ਦੀ ਹੈਲਪ ਕਰਨੀ ਤੇ ਛੱਡੋ ਉਹਨਾਂ ਦਾ ਪੂਰੀ ਪੂਰੀ ਤਰ੍ਹਾਂ ਨਾਲ ਸਪੋਰਟ ਕਰਨ ਦੇ ਲਈ ਪੱਕ ਪੂਰੇ ਨੇ ਹੁਣ ਕਹਿੰਦੇ ਦੇਖੋ ਮੈਂ ਦੱਸਾਂ ਜੀ ਇੱਕ ਪਾਸੇ ਕਹਿੰਦੇ ਕਾਂਗਰਸ ਦੇ ਇਲਜ਼ਾਮ ਲਗਾਈ ਜਾਂਦੇ ਜੀ ਇਹਨਾਂ ਜੀ ਰਾਜੀਵ ਗਾਂਧੀ ਫਾਊਂਡੇਸ਼ਨ ਲਈ ਚੀਨ ਤੋਂ ਪੈਸਾ ਲਿਆ ਚਲੋ ਇਹਦੇ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਇਹਨਾਂ ਦੇ ਰਿਲੇਸ਼ਨ ਬਹੁਤ ਵਧੀਆ ਸੀ ਤੁਸੀਂ ਹੁਣ ਉਹਦੇ ਕੋਲੋਂ 100 ਕਰੋੜ ਰੁਪਇਆ ਲੈ ਲਿਆ ਪ੍ਰਾਈਮ ਮਿਨਿਸਟਰ ਦੇ ਕੋਵਿਡ ਕੇਅਰ ਫੰਡ ਲਈ ਤੁਸੀਂ 100 ਕਰੋੜ ਰੁਪਇਆ ਚੀਨੀ ਕੰਪਨੀਆਂ ਨੂੰ ਪੈਸਾ ਲੈ ਲਿਆ ਉਹਦੇ ਉਸ ਜਿਲ੍ਹੇ ਉਹਦਾ ਸਵਾਲ ਪੁੱਛਦੇ ਤੇ ਤੁਹਾਨੂੰ ਉਹ ਕਾਂਗਰਸ RGF ਭੁੱਲ ਗਿਆ ਹੁਣ ਦੇਖੋ ਇਹ ਪੁਲਵਾਮਾ ਦੀ ਜਿਹੜੀ ਸਰਜੀਕਲ ਸਟ੍ਰਾਈਕ ਸੀਗੀ ਪੁਲਵਾਮਾ ਸਾਡੇ ਦੇਖੋ ਉਹਨਾਂ ਨੇ CRP ਦੇ ਕਿੰਨੇ ਮਤਲਬ 100 ਦੇ ਕਰੀਬ ਸਾਡੇ ਜਿਹੜੇ ਸ਼ਹੀਦਗਲ ਸੀਗੇ ਬੰਦੇ ਸੀ 40 ਜਾਂ ਜਿੰਨੇ ਵੀ ਸੀ ਉਹ ਬੰਦੇ ਸ਼ਹੀਦਾਂ ਦਾ ਨਿਕਲਦੇ ਪਾਕਿਸਤਾਨੀਆਂ ਨੇ ਜਾਂ ਅੱਤਵਾਦੀਆਂ ਨੇ ਲੇਕਿਨ ਉਹਦੇ ਵਿੱਚ ਸਭ ਤੋਂ ਦੇਖਣ ਵਾਲੀ ਗੱਲ ਇਹ ਸੀਗੀ ਵੀ ਕਿੰਨਾ ਜਿਸ ਬਖਤਰਬੰਦ ਗੱਡੀ ਜਾਂ ਜਿਸ ਗੱਡੀ ਦੇ ਵਿੱਚ ਉਹ ਅਸਲਾ ਲੈ ਕੇ ਆਏ ਉਦੋਂ ਤੇ ਤੁਹਾਡੀ ਉੱਥੇ ਸੀਗੀ ਸਾਰੀ ਜਿਹੜਾ ਸੀਗਾ ਗਵਰਨਰ ਲੱਗਦਾ ਸੀ ਤੁਸੀਂ ਗਵਰਨਰ ਰੂਲ ਸੀਗਾ ਉਦੋਂ ਤਾਂ ਤੁਸੀਂ ਕੁਛ ਨਹੀਂ ਕਰ ਸਕੇ ਉੱਥੇ ਹੁਣ ਉਹ ਪੁਲਵਾਮਾ ਦਾ ਜਿਹੜਾ ਹੈਗਾ ਇੱਕ ਚੀਜ਼ ਉਹਦਾ ਹਾਲੇ ਤੱਕ ਕੋਈ ਤੱਥ ਸਾਹਮਣੇ ਆਇਆ ਹੀ ਨਹੀਂ ਹੈ ਉਹਦਾ ਤੱਕ ਉਹਦਾ ਸਾਹਮਣੇ ਉੱਤੇ ਕੋਈ ਜਾਂਚ ਹੀ ਨਹੀਂ ਹੋਈ ਹੁਣ ਤੱਕ ਹੁਣ ਤੁਸੀਂ ਇੱਧਰ ਦੇਖੋ ਇੱਕ ਚੀਨ ਦਾ ਤੇ ਚਲੋ ਇਹ ਹਮਲਾ ਹੋ ਗਿਆ ਸਾਡੇ 20 ਜਵਾਨ ਮਰੇ ਗਏ ਔਰ ਇਹ ਸਭ ਤੋਂ ਵੱਡੀ ਸਾਡੇ ਦੇਸ਼ ਦੀ ਬਦਕਿਸਮਤੀ ਹੈ ਇਹ ਵੀ ਸਾਡੇ ਜਿਹੜੇ ਪੋਲੀਟੀਸ਼ੀਅਨ ਨੇ ਉਹ ਹਰ ਗੱਲ ਨੂੰ ਰਾਜਨੀਤੀ ਦੇ ਵਿੱਚ ਲੈ ਕੇ ਚੱਲ ਰਹੇ ਹਾਂ ਬਿਲਕੁਲ ਬਿਆਹ 'ਚ ਇਲੈਕਸ਼ਨ ਨੇ ਬਿਆਹ ਅਰੇਂਜਮੈਂਟ ਦੀ ਗੱਲ ਚੱਲ ਪਈ ਉਹ ਜੀ ਬਿਆਹ ਅਰੇਂਜਮੈਂਟ ਨੇ ਆ ਕੀਤਾ ਜੀ ਬਿਆਹ ਅਰੇਂਜਮੈਂਟ ਤੁਸੀਂ ਇਹ ਦੱਸੋ ਵੀ ਉਹ ਜੇ ਬਿਆਹ ਅਰੇਂਜਮੈਂਟ ਸੀਗੇ ਉਹ ਸਿੱਖ ਕਿੱਥੋਂ ਆ ਗਏ ਫਿਰ ਸਾਡੇ ਪੰਜਾਬ ਜਿਹੜੀ ਸਿੱਖ ਅਰੇਂਜਮੈਂਟ ਸਿੱਖ ਅਰੇਂਜਮੈਂਟ ਜਿਹੜੇ ਸਾਡੇ ਸ਼ਹੀਦ ਹੋ ਗਏ ਬੰਦੇ ਉਹਦੇ ਦੇਖੋ ਜਵਾਨ ਜਵਾਨ ਮੁੰਡੇ 25-25 ਸਾਲ ਦੇ ਮੁੰਡੇ ਅਤੇ ਕਈ ਦੇ ਐਸੇ ਸੀਗੇ ਜਿਹਨਾਂ ਦੇ ਵਿਚਾਰੇ ਦੇ ਦਾੜੀ ਨਹੀਂ ਆਈ ਸੀ ਉਹ ਮਰ ਗਏ ਉਹਨਾਂ ਦਾ ਤੁਸੀਂ ਕਿਤੇ ਜ਼ਿਕਰ ਹੀ ਨਹੀਂ ਕਰੋ ਗੁਰਤੇਜ ਸਿੰਘ ਦੀ ਜਿਨ੍ਹਾਂ ਨੇ 12 ਇਹਨਾਂ ਦੇ ਮੁਤਾਬਿਕ ਕਿ 12 ਜਿਹੜੇ ਚੀਨੀ ਫੌਜੀ ਜਵਾਨ ਨੇ ਉਹਨਾਂ ਨੂੰ ਕਿਰਪਾਨ ਦੇ ਨਾਲ ਸਭ ਤੋਂ ਵੱਡੀ ਗੁਰਬਿੰਦਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਉਹਨਾਂ ਦੇ ਵੀ ਬੰਦੇ ਜਿਹੜੇ ਜ਼ਖਮੀ ਹੋਏ ਜਾਂ ਮਾਰੇ ਗਏ ਚੀਨ ਦੇ ਵੀ ਜਿੱਦਾਂ ਕਹਿੰਦੇ ਜੀ ਸਾਡਾ ਵੀ ਇੱਕ ਕਮਾਂਡਰ ਮਾਰਿਆ ਗਿਆ ਉਹ ਚੀਨੀ ਜਦੋਂ ਪਿੱਛੇ ਕਮਾਂਡਰ ਲੈਵਲ ਦੀ ਮੀਟਿੰਗ ਹੋਈ ਹੈ ਉਹਨਾਂ ਕਿਹਾ ਸਾਡਾ ਵੀ ਇੱਕ ਚੀਨੀ ਕਮਾਂਡਰ ਮਾਰਿਆ ਗਿਆ ਅਤੇ ਉਹ ਗੱਲਾਂ ਜਿਸ ਵੇਲੇ ਹੌਲੀ ਦੇ ਸਾਹਮਣੇ ਆਈਆਂ ਅਤੇ ਉਹ ਪਤਾ ਲੱਗਾ ਵੀ ਕਿੰਨਾ ਜਿਹੜੇ ਸਾਡੇ ਸਿੱਖ ਸਿਪਾਹੀ ਸੀਗੇ ਜਾਂ ਸਿੱਖ ਆਫੀਸਰ ਸੀਗੇ ਉਹਨਾਂ ਨੇ ਉਹਨਾਂ ਨੂੰ ਉਹਨਾਂ ਦੀ
ਗਿੱਚੀ ਘੁੱਟ ਕੇ ਮਾਰਤਾ ਗਿੱਚੀ ਘੁੱਟ ਕੇ ਮਾਰਤਾ ਜਿਹੜੇ ਉਹਨਾਂ ਦਾ ਫੌਜੀ ਜਵਾਨ ਜਿਹੜਾ ਉਹ ਲੈ ਆਏ ਸੀਗੇ ਜਿਹੜੇ ਦੂਜੇ ਸੀਗੇ ਉਹਨਾਂ ਨੂੰ ਛਡਾਉਣ ਵਾਸਤੇ ਉਹਨਾਂ ਦਾ ਕਮਾਂਡਰ ਲੈ ਆਏ ਸੀ ਕਮਾਂਡਰ ਲੈ ਆਇਆ ਸੀਗਾ ਬਿਲਕੁਲ ਜਿਸ ਨੇ ਉਹਦਾ ਕਮਾਂਡਰ ਲਏ ਤਾਂ ਹੀ ਇਹ ਗੱਲਬਾਤ ਲਈ ਬੈਠੇ ਇਹਦੇ ਗੱਲਬਾਤ ਦੇ ਬੈਠੇ ਬੰਦੇ ਨਹੀਂ ਸੀ ਨਾਲੇ ਇੱਕ ਚੀਜ਼ ਹੋਰ ਹੈ ਉਹ ਚੀਜ਼ ਸਾਹਮਣੇ ਉਹਨੇ ਦਿਨ ਤੱਕ ਪਤਾ ਹੀ ਨਹੀਂ ਲੱਗਾ ਕਿ ਸਾਡੇ ਫੌਜੀ ਜਵਾਨ ਗਾਇਬ ਨੇ ਕਿੱਥੇ ਨੇ ਕਿੱਥੇ ਨਹੀਂ ਨੇ ਉਹ ਤੇ ਉਦੋਂ ਪਤਾ ਲੱਗਦਾ ਹੈ ਜਦੋਂ ਉਹ ਰਿਹਾ ਕਰਦੇ ਨੇ ਚੀਨ ਵਾਲੇ ਰਿਹਾ ਕਰਦੇ ਨੇ ਜਦੋਂ ਉਹਨਾਂ ਦਾ ਫੌਜੀ ਕਮਾਂਡਰ ਸਿੱਖ ਫੌਜ ਜਿਹੜੀ ਉਹ ਚੱਕ ਲਿਆਉਂਦੀ ਹੈ ਉਸ ਤੋਂ ਬਾਅਦ ਉਹ ਰਾਜ਼ੀ ਹੁੰਦੇ ਨੇ ਗੱਲਬਾਤ ਵਾਸਤੇ ਜੇਕਰ ਹੋ ਸਕਦਾ ਹੈ ਮੇਰੇ ਹਿਸਾਬ ਦੇ ਨਾਲ ਜੇਕਰ ਹੋ ਸਕਦਾ ਹੈ ਕਿ ਇਹ ਚੀਨੀ ਕਮਾਂਡਰ ਲੈ ਕੇ ਨਾ ਆਉਂਦੇ ਤੇ ਮੈਨੂੰ ਲੱਗਦਾ ਉਹਨਾਂ ਨੇ ਰਿਹਾ ਨਹੀਂ ਸੀਗੇ ਕਰਨੇ ਤੇ ਪਿੱਛੇ ਕਿਸੇ ਨੂੰ ਪਤਾ ਹੀ ਨਹੀਂ ਇਸ ਗੱਲ ਦਾ ਉਹਨਾਂ ਨੇ ਗੁਰਵੰਦ ਜੀ ਰਿਹਾ ਨਹੀਂ ਕਰਨਾ ਸੀਗਾ ਦੂਜੇ ਜਿੰਨੀ ਜਿਸ ਜਗ੍ਹਾ ਤੇ ਉਹ ਆ ਚੁੱਕੇ ਸੀਗੇ ਹੁਣ ਇਹਨਾਂ ਨੇ ਕਹਿਤਾ ਜੀ ਉਹ ਸਾਡੀ ਫੌਜ ਵੀ ਪਿੱਛੇ ਹਟਦੀ ਉਹ ਵੀ ਹਟਦੀ ਹੈ ਤੁਹਾਡੀ ਫੌਜ ਤੇ ਕਿਤੇ ਗਈ ਨਹੀਂ ਉਹਦੇ ਇਲਾਕੇ ਦੇ ਵਿੱਚ ਹੁਣ ਉਹ ਕਹਿੰਦੀ ਉਹਦੀ ਫੌਜ ਵੀ ਪਿੱਛੇ ਹਟ ਰਹੀ ਹੈ ਉਹਦੀ ਫੌਜ ਦੇ ਅੱਜ ਉਹਨੇ ਅੱਜ ਤੱਕ ਨਹੀਂ ਕਿਹਾ ਵੀ ਅਸੀਂ ਪਿੱਛੇ ਹਟੇ ਉਹਦੇ ਉੱਦਾਂ ਹੀ ਆਪਣਾ ਢਾਂਚਾ ਢੂੰਚਾ ਜੋ ਹੈ ਉਹ ਤਿਆਰ ਕਰੀ ਜਾ ਤੇ ਅੱਛਾ ਹੁਣ ਦੇਖੋ ਸਰਜੀਕਲ ਸਟ੍ਰਾਈਕ ਦੇ ਆਪਾਂ ਮੁੱਕੇ ਗੱਲ ਲੈਂਦੇ ਹਾਂ ਪੁਲਵਾਮਾ ਦੀ ਸਰਜੀਕਲ ਸਟ੍ਰਾਈਕ ਹੋ ਗਈ ਮੰਨ ਲਈ ਜੀ ਹੋ ਗਈ ਉਹਨਾਂ ਦੀ ਅਸੀਂ ਅੱਤਵਾਦੀ ਮਾਰਤੇ ਜੀ ਹੁਣ ਦੇਖੋ ਸਾਡੇ ਜਿਹੜੇ ਮਨਿਸਟਰ ਨੇ ਆਈ ਟੀ ਦੇ ਉਹ ਦੇਖੋ ਕੀ ਕਹੀ ਜਾਂਦੇ ਰਵੀਸ਼ੰਕਰ ਪ੍ਰਸਾਦ ਉਹ ਇਹ ਡਿਜੀਟਲ ਸਟ੍ਰਾਈਕ ਉਹ ਦੱਸੋ ਡਿਜੀਟਲ ਸਟ੍ਰਾਈਕ ਕਿਸ ਗੱਲ ਦੀ ਹੈ ਵੀ ਉਹਨਾਂ ਦੇ ਤੁਸੀਂ ਜਿਹੜੇ ਚੈਨਲ ਸੀਗੇ ਜਾਂ ਉਹਦੇ ਜਿਹੜੇ ਐਪਸ ਸੀਗੀਆਂ ਉਹ ਤੁਸੀਂ ਬੰਦ ਕਰ ਦਈਆਂ ਉਹਦੇ ਜਿੱਥੇ ਮਰਜ਼ੀ ਬਟਨ ਦਬਾ ਦਿਓ ਗੱਲ ਖਤਮ ਹੋ ਗਈ ਇਹ ਐਪਸ ਨਹੀਂ ਲੈਣੀਆਂ ਜੀ ਨਹੀਂ ਨੋਰਮਲ ਜੀ ਗੱਲ ਹੈ ਜੇਕਰ ਆਪਾਂ ਇਹਨੂੰ ਆਪਾਂ ਜਿਹੜੀ ਡਿਜੀਟਲ ਸਟ੍ਰਾਈਕ ਦੀ ਗੱਲ ਕਰਦੇ ਪਏ ਨੇ ਤੁਸੀਂ ਦੇਖਿਆ ਹੋਣਾ ਜਦੋਂ ਚੀਨ ਦੇ ਅਤੇ ਭਾਰਤੀ ਫੌਜ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਉੱਡੀਆਂ ਉਸ ਨੂੰ ਰਾਜਨੀਤਿਕ ਏਜੰਡਾ ਉਸਨੂੰ ਜਿਹੜਾ ਰਾਜਨੀਤੀ ਬਣਾ ਕੇ ਪਰੋਸਿਆ ਜਾ ਰਿਹਾ ਬਿਹਾਰ ਦੇ ਵਿੱਚ ਉਹਦੇ ਵਿੱਚ ਟਿਕਟੋਕ ਜਿਹੜਾ ਇਹਨਾਂ ਦਾ ਬੜਾ ਮਸ਼ਹੂਰ ਐਪ ਸੀਗਾ ਜਿੱਥੇ ਇਹਨਾਂ ਦੇ ਕਈ ਮਿਲੀਅਨ ਫੋਲੋਵਰ ਸੀਗੇ ਉਹ ਟਿਕਟੋਕ ਐਪ 'ਤੇ ਜ਼ਿਆਦਾਤਰ ਜਿਹੜਾ ਦੇਖਿਆ ਗਿਆ ਏਰੀਆ ਉਹ ਬਿਹਾਰ ਦੇ ਲੋਕਾਂ ਨੇ ਉਸ ਚੀਜ਼ ਨੂੰ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪ੍ਰਜੈਂਟ ਕੀਤਾ ਬੀਜੇਪੀ ਦਾ ਉੱਤੇ ਅਕਾਊਂਟ ਹੈ ਵੈਰੀਫਾਈਡ ਅਕਾਊਂਟ ਸੀਗਾ ਅਤੇ ਉਸ ਅਕਾਊਂਟ ਦੇ ਉੱਤੇ ਲੋਕ ਦੇਖ ਰਹੇ ਅਤੇ ਚੀਨੀ ਐਪ ਦੇ ਥਰੂ ਹੀ ਤੁਸੀਂ ਪਬਲਿਸਿਟੀ ਕਰਨ ਦੇ ਜਿਹੜੀ ਇੱਕ ਐੱਲ ਈ ਡੀ ਦੇਖੀ ਗਈ ਸੀਗੀ ਕਿ ਐੱਲ ਈ ਡੀ ਲਾ ਕੇ ਅਤੇ ਇਹ ਉਸ ਪਿੰਡ ਦੇ ਵਿੱਚ ਲੋ ਦਿਖਾਉਂਦੇ ਸੀਗੇ ਜਿਹੜੀ ਇਹਨਾਂ ਦੀ ਰੈਲੀ ਕਰਦੇ ਹੋਏ ਡਿਜੀਟਲ ਰੈਲੀ ਕਰ ਰਹੇ ਸੀਗੇ ਜਿੱਥੇ ਬੱਤੀ ਵੀ ਨਹੀਂ ਸੀਗੀ ਹੈਗੀ ਉਹ ਵੀ ਚਾਈਨਾ ਦੀ ਸੀਗੀ ਕਿਉਂ ਨਹੀਂ ਬੰਦ ਕਰ ਦਿੰਦੇ ਇਹਨਾਂ ਦੀ ਪੂਰੀ ਜਿਹੜੀ ਡਿਪੈਂਡੈਂਸ ਹੈ ਉਹ ਸਾਰੀ ਚਾਈਨਾ ਦੇ ਉੱਤੇ ਚਾਈਨਾ 'ਤੇ ਹੁਣ ਗੱਲ ਕਰਦੇ ਹਾਂ ਆਪਾਂ ਇਹ ਕਹਿੰਦੇ ਜੀ ਚੀਨ ਦੀਆਂ ਜਿਹੜੀਆਂ ਚੀਜ਼ਾਂ ਉਹਨਾਂ ਦਾ ਬਾਈਕਾਟ ਕਰ ਦਿਓ ਬਾਈਕਾਟ ਕੀ ਹੋ ਜਾਊਗਾ ਉਹਦਾ ਸਮਾਨ ਆਉਣਾ ਬੰਦ ਹੋ ਜਾਏਗਾ ਤੁਹਾਡਾ ਸਮਾਨ ਉੱਥੇ ਜਾਣਾ ਬੰਦ ਹੋ ਜਾਊਗਾ ਫਾਇਦਾ ਕਿਹਨੂੰ ਹੋਊਗਾ ਫਾਇਦਾ ਤੁਹਾਨੂੰ ਇੰਡੀਆ ਨੂੰ ਹੋਣਾ ਉਹਦਾ ਕਾਰਨ ਇਹ ਵੀ ਰਾ ਮਟੀਰੀਅਲ ਜਿਹੜਾ ਉਹ ਤੁਸੀਂ ਇੱਥੋਂ ਭੇਜ ਦਿਓ ਉਹਨੂੰ ਉਸੇ ਰਾ ਮਟੀਰੀਅਲ ਨੂੰ ਰਿਫਾਈਨ ਕਰਕੇ ਉਹਦੇ ਚੀਜ਼ਾਂ ਬਣਾ ਕੇ ਕਈ ਗੁਣਾ ਦਾਮ ਦੇ ਉੱਤੇ ਕਈ ਗੁਣਾ ਕੀਮਤ ਦੇ ਉੱਤੇ ਉਹ ਤੁਹਾਨੂੰ ਵੇਚ ਦਿੰਦਾ ਅਤੇ ਤੁਸੀਂ ਜਿਹੜਾ ਦਾਮ ਮਟੀਰੀਅਲ ਤੁਸੀਂ ਉਹਨੂੰ ਭੇਜ ਦਿਓ ਕਿਉਂ ਨਹੀਂ ਉਸ ਦਾਮ ਮਟੀਰੀਅਲ ਤੁਸੀਂ ਆਪ ਯੂਜ ਕਰਦੇ ਉਹਦੇ ਲਈ ਤੁਹਾਡੇ ਕੋਲ ਸਕਿੱਲ ਹੈ ਨਹੀਂ ਅੱਜ ਹਰ ਚੀਜ਼ ਨੂੰ ਤੁਸੀਂ ਕਹਿਤਾ ਜੀ ਜਦੋਂ ਆਪਣੇ ਸਿਸਟਮ ਦੇ ਵਿੱਚ ਰਾਜਨੀਤੀ ਇਸ ਤਰੀਕੇ ਦੇ ਨਾਲ ਸਮਾਈ ਹੋਈ ਹੈ ਅਤੇ ਉੱਥੇ ਫਿਰ ਇਹ ਚੀਜ਼ਾਂ ਕੀ ਕਿਵੇਂ ਕੰਮ ਕਰਨਗੀਆਂ ਜੀ ਉਹਦਾ ਇੱਦਾਂ ਨਾ ਦੇਖੋ ਇਹਨਾਂ ਨੇ ਸਟਾਰਟਅਪ ਸਟੈਂਡ ਅਪ ਅੱਛਾ ਇਹੋ ਚੀਜ਼ਾਂ ਜਿਹੜੀਆਂ ਪਿਛਲੇ ਜਿਹੜੇ ਕਾਂਗਰਸ ਸਰਕਾਰਾਂ ਜਿੰਨੀਆਂ ਵਧੀਆਂ ਨੇ ਉਹਦੇ ਟਾਈਮ ਤੋਂ ਚੱਲੀਆਂ ਨੇ ਰਾਜੀਵ ਗਾਂਧੀ ਉਹਦੇ ਨਰਸਿਮਾ ਦਾ ਉਹਨੂੰ ਕਿਹਾ ਜਾਂਦਾ ਵੀ ਇਹ ਜਿਹੜੇ ਡਿਜੀਟਲ ਇੰਡੀਆ ਜਿਹੜਾ ਇਹਦਾ ਉਹਨੂੰ ਸਟਾਰਟ ਹੋਇਆ ਉਹਦੇ ਦੇਖੋ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਜੀ ਦੇ ਮਹਾਭਾਰਤ ਦੇ ਵਿੱਚ ਵੀ ਵਾਈਫਾਈ ਚੱਲਦਾ ਸੀ ਤੇ ਉਹ ਦੱਸੋ ਹੁਣ ਜਿਹੜਾ ਬੰਦਾ ਏਦਾਂ ਦਾ ਪ੍ਰਾਈਮ ਮਿਨਿਸਟਰ ਦੇ ਜਿਸ ਦੇਸ਼ ਦਾ ਹੋਵੇ ਉਹ ਦੇਸ਼ ਚਲੋ ਠੀਕ ਹੈ ਫਿਰ ਫਿਲਹਾਲ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਹੋਰ ਆਪਾਂ ਲੰਮਾ ਸਮਾਂ ਨਹੀਂ ਲੈਂਦੇ ਕਿਉਂਕਿ ਜਿਹੜੇ ਇੱਕ ਲਿਮਿਟ ਹੁੰਦੀ ਹੈ ਪ੍ਰੋਗਰਾਮ ਦੀ ਉਹ ਲਗਭਗ ਸਮਾਪਤ ਹੋਣ ਦੀ ਕਗਾਰ 'ਤੇ ਹੈ ਅਤੇ ਹੁਣ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ ਆਪਣੇ ਫੀਡਬੈਕ ਅਤੇ ਰਿਵਿਊ ਵੀ ਜ਼ਰੂਰ ਦਿਓ ਜੇਕਰ ਤੁਸੀਂ ਸਾਡਾ ਚੈਨਲ ਜਿਹੜਾ ਹੈ ਯੂਟਿਊਬ 'ਤੇ ਦੇਖ ਰਹੇ ਹੋ ਅਤੇ ਜ਼ਰੂਰ ਕਮੈਂਟ ਕਰਕੇ ਦੱਸੋ ਪ੍ਰੋਗਰਾਮ ਕਿਵੇਂ ਦਾ ਲੱਗਿਆ ਅਤੇ ਆਪਣੀ ਰਾਏ ਵੀ ਜ਼ਰੂਰ ਰੱਖਿਓ ਜੇਕਰ ਟੀ ਵੀ 'ਤੇ ਦੇਖ ਰਹੇ ਹੋ ਅਤੇ ਨੈਕਸਟ ਪ੍ਰੋਗਰਾਮ ਦੇਖਿਓ ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਵਧੇਰੇ ਜਾਣਕਾਰੀ ਲਈ ਲਗਾਤਾਰ ਬਣੇ ਰਹੋ ਚੱਕਤੇ ਟੀਵੀ ਦੇ ਨਾਲ ਦੇਖਦੇ ਰਹੋ ਚੱਕਤੇ ਟੀਵੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਫੇਸ ਮਾਸਕ ਮੈਨੂਫੈਕਚਰਰ ਫੈਕਟਰੀ ਕਪੈਸਿਟੀ 500,000 ਮਾਸਕ ਪਰ ਡੇ 2 and 3 ply ਡਿਸਪੋਜ਼ੇਬਲ ਫੇਸ ਮਾਸਕ 3 ply ਡਿਸਪੋਜ਼ੇਬਲ ਫੇਸ ਮਾਸਕ ਵਿਦ ਨੋਜ਼ ਵਾਇਰ RN95 respirator face mask, adjustable nose piece for ultimate comfort. For bulk order and more information, www.risley.org.